So if you like to watch funny videos, then please visit Chumba Productions. That is my friend's channel, and these guys have really a good sense of humor. They make really funny videos. Please must visit their channel. Welcome to my channel. I'm Japneet here, and today we will talk about 16 reading tips ਜਿਹੜੀਆਂ ਕਿ help ਕਰਨਗੇ ਤੁਹਾਡੀਆਂ ਠੀਕ ਹੈ ਰੀਡਿੰਗ ਸੋਲਵ ਕਰਨ ਦੇ ਵਿੱਚ. So let's get started. The first step is read the title carefully. ਠੀਕ ਹੈ, ਟਾਈਟਲ ਹੈ ਜਿਹੜੀ ਹੈਡਿੰਗ ਹੈ ਉਹ ਚੰਗੀ ਤਰ੍ਹਾਂ ਪੜ੍ਹਨੀ ਹੈ, ਉਹਦੇ ਵਿੱਚ ਨੌਲੇਜ ਹੁੰਦੀ ਹੈਗੀ. ਸਮਟਾਈਮਸ ਵੀ ਕਮ ਟੂ ਨੋ ਦੈਟ ਵਟ ਇਜ਼ ਰਿਟਨ ਇਨ ਦ ਪੈਸੇਜ. ਓਕੇ, ਸਿਰਫ ਟਾਈਟਲ ਤੋਂ ਪਤਾ ਲੱਗ ਜਾਂਦਾ ਆਪਾਂ ਨੂੰ. ਠੀਕ ਹੈ, ਸੋ ਨੈਕਸਟ ਸਟੈਪ ਇਜ਼ ਦ ਸੈਕੰਡ ਸਟੈਪ ਇਜ਼ ਰੀਡ ਦ ਕੁਐਸਚਨ ਸੈਕਸ਼ਨ ਫਸਟ ਐਂਡ ਦੈਨ ਮੂਵ ਟੂ ਦ ਪੈਸੇਜ. ਠੀਕ ਹੈ, ਕੁਐਸਚਨ ਪੜ੍ਹੋਗੇ ਪਹਿਲਾਂ ਤੁਹਾਨੂੰ ਪਤਾ ਲੱਗਣਗੇ ਵੀ ਹਾਂ ਕਿਸ ਟਾਈਪ ਦੇ ਕੁਐਸਚਨ ਹੈ, ਕੀ ਕੁਛ ਪੁੱਛਿਆ ਹੈਗਾ. ਆਫਟਰ ਦੈਟ ਵੈਨ ਯੂ ਵਿਲ ਰੀਡ ਦ ਪੈਸੇਜ ਯੂ ਵਿਲ ਕਮ ਟੂ ਨੋ, ਯੂ ਵਿਲ ਗੈਟ ਅਕੁਆਇੰਟਡ ਵਿਦ ਡਿਫਰੈਂਟ ਆਂਸਰਸ. ਠੀਕ ਹੈ, ਤੁਹਾਨੂੰ ਪਤਾ ਲੱਗਣਗੇ ਆਂਸਰਸ ਵੀ ਆਹ ਕੁਐਸਚਨ ਪੜ੍ਹਿਆ ਸੀਗਾ, ਇੱਥੇ ਜੇ ਕੁਐਸਚਨ ਪਿਆ ਹੋਊਗਾ. ਠੀਕ ਹੈ, ਸੋ ਦਿਸ ਵਾਜ਼ ਆਵਰ ਸੈਕੰਡ ਟਿਪ. The third tip is all the questions are in order as in the passage. Okay, question section ਦੇ ਵਿੱਚ ਵੀ ਉਹੀ ਹੁੰਦੇ ਨੇ ਤੇ ਪੈਸੇਜ ਦੇ ਵਿੱਚ ਮੋਸਟਲੀ. ਠੀਕ ਹੈ, ਟਰੂ ਫਾਲਸ ਤਾਂ ਹੁੰਦੇ ਨੇ. ਠੀਕ ਹੈ, ਬਟ ਬਾਕੀ ਵੀ 80% ਕੀ ਹੁੰਦੇ ਨੇ ਇਨ ਆਰਡਰ ਦੇ ਵਿੱਚ ਹੁੰਦੇ ਨੇ. ਤੇ ਇਹਦਾ ਮਤਲਬ ਇਹ ਹੈ ਦੈਟ ਯੂ ਹੈਵ ਟੂ ਪਹਿਲੇ 5 ਕੁਐਸਚਨ ਤੁਹਾਨੂੰ ਯਾਦ ਹੀ ਹੋਣ ਵੀ ਕੀ ਪਏ ਸੀਗੇ ਜੇ ਤੁਸੀਂ ਪਹਿਲਾਂ ਕੁਐਸਚਨ ਸੈਕਸ਼ਨ ਤੁਸੀਂ ਪੜ੍ਹੋਗੇ. ਠੀਕ ਹੈ, ਆਫਟਰ ਦੈਟ ਵੀ 10 ਆਪਾਂ ਤੱਕ ਨਿਗਾਹ ਮਾਰ ਲਾਂਗੇ. ਠੀਕ ਹੈ, ਤੇ ਪਹਿਲੇ 5 ਤਾਂ ਯਾਦ ਹੀ ਹੋਣ ਘੱਟੋ ਘੱਟ. ਠੀਕ ਹੈ, ਆਫਟਰ ਦੈਟ ਯੂ ਵਿਲ ਮੂਵ ਟੂ ਦਾ ਪੈਸੇਜ. The fourth one is don't waste your time on reading the whole passage. You need not to read all the passage because this will waste your time. So this is our fourth tip. Test is not to know about the knowledge what you have. Okay, sometimes you will face that there is unfamiliar passage. ਤੁਹਾਨੂੰ ਪਤਾ ਨਹੀਂ ਹੋਊਗਾ ਵੀ ਟੌਪਿਕ ਸ਼ਾਇਦ ਹੋਰ ਹੀ ਥੋੜਾ ਔਖਾ ਜਿਹਾ ਹੋਗਾ. ਠੀਕ ਹੈ, ਬਟ ਟੈਸਟ ਉਹ ਨਹੀਂ ਹੈਗਾ ਵੀ ਤੁਹਾਨੂੰ ਕਿੰਨੀ ਕੁ ਨੌਲੇਜ ਹੈ ਉਸ ਚੀਜ਼ ਬਾਰੇ. You can still find out all the answers. You can score 9 bands still if the passage paragraph is unfamiliar. Just you have to practice. Okay, ਤੁਹਾਨੂੰ ਪਤਾ ਹੋਵੇ ਕਿਹੜੀ ਚੀਜ਼ ਕਿੱਥੇ ਪਈ ਹੋਵੇ. So this is our tip. So the sixth tip is underline all the names, all the years, all the name of places, people name. ਠੀਕ ਹੈ, ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਵੀ ਹਾਂ ਕਿਹੜੇ ਬੰਦੇ ਦੀ ਗੱਲ ਕੀਤੀ ਇਸ ਪੈਰਾਗ੍ਰਾਫ 'ਚ, ਕਿਹੜੇ ਈਅਰ ਦੀ ਗੱਲ ਕੀਤੀ ਹੈ. ਦੀਜ਼ ਆਰ ਦਾ ਕੀ ਵਰਡਸ. ਕੁਐਸਚਨ ਦੇ ਵਿੱਚ ਵੀ ਸੇਮ ਥਿੰਗ ਪਈ ਹੁੰਦੀ ਹੈ, ਇੱਥੇ ਵੀ ਤੁਸੀਂ ਉਹ ਇੰਪੋਰਟੈਂਟ ਚੀਜ਼ਾਂ ਜਿਹੜੀਆਂ ਹੈਗੀਆਂ ਨਾਊਨ ਹੋ ਗਏ ਜਾਂ ਈਅਰਸ ਹੋ ਗਏ, ਪਲੇਸਿਸ ਹੋਣਗੀਆਂ, ਉਹਨਾਂ ਨੂੰ ਤੁਸੀਂ ਕਰ ਲਓਗੇ. ਠੀਕ ਹੈ, ਅੰਡਰਲਾਈਨ ਕਰ ਲਓਗੇ, ਤੁਹਾਨੂੰ ਪਤਾ ਲੱਗ ਜਾਊ. ਕੁਐਸਚਨ ਜਿਹੜਾ ਤੁਹਾਨੂੰ 15-17 ਮਿੰਟ ਲੱਗਦੇ ਪੈਸੇ, ਸਾਨੂੰ 10-12 ਮਿੰਟ ਲੱਗਣੇ ਉਸ ਚੀਜ਼. ਪ੍ਰੈਕਟਿਸ ਦ ਕੁਐਸਚਨ types which come in exam. This is our fifth tip that you have to practice the question types like true and false ਵਾਲੇ ਕੁਐਸਚਨ ਹੋ ਗਏ, yes no not given ਹੋ ਗਏ. ਠੀਕ ਹੈ, ਤੁਸੀਂ ਉਹਨਾਂ ਦੀ ਪ੍ਰੈਕਟਿਸ ਕਰੋ ਪਰਟੀਕੂਲਰ ਕੁਐਸਚਨਸ ਦੀ ਜਿਹਦੇ ਵਿੱਚ ਤੁਸੀਂ ਮਾਰ ਖਾਂਦੇ ਹੋ. ਠੀਕ ਹੈ, ਉਹਦੀ ਪ੍ਰੈਕਟਿਸ ਕਰੋ. ਓਕੇ, ਸੋ ਉਹਦੇ ਨਾਲ ਕੀ ਤੁਹਾਡੀ ਇੰਪਰੂਵਮੈਂਟ ਹੋਊਗੀ. ਠੀਕ ਹੈ, ਦਿਸ ਇਜ਼ ਆਵਰ ਫਿਫਥ ਸਟੈਪ. ਦ 8th ਸਟੈਪ ਇਜ਼ ਦੈਟ ਯੂ ਹੈਵ ਟੂ ਟੇਕ ਕੇਅਰ ਆਫ ਯੂਰ ਸਪੈਲਿੰਗਸ. ਸਿੰਗੂਲਰ ਪਲੂਰਲ ਦੇ ਵਿੱਚ ਬਹੁਤ ਮਿਸਟੇਕਸ ਹੁੰਦੀਆਂ. ਠੀਕ ਹੈ, ਉਹ ਧਿਆਨ ਨਾਲ ਦੇਖਣਾ ਕੁਐਸਚਨ ਦੇ ਵਿੱਚ ਕੀ ਪੁੱਛਿਆ ਤੇ ਤੁਸੀਂ ਕੀ ਦੱਸ ਰਹੇ ਹੋ, ਸਿੰਗੂਲਰ ਦੱਸ ਰਹੇ ਹੋ ਕਿ ਪਲੂਰਲ ਦੱਸ ਰਹੇ ਹੋ, ਕਿ ਸਪੈਲਿੰਗ ਸਹੀ ਹੈ ਕਿ ਗਲਤ ਹੈ. ਠੀਕ ਹੈ, ਸੋ ਦਿਸ ਇਜ਼ ਆਵਰ 8th ਸਟੈਪ. ਦਿਸ 9th step. 9th step is you have to speed up your reading. How you will speed up your reading? Newspaper. This is the answer. At least 3 pages every day without a single break. ਤੁਸੀਂ ਨਿਊਜ਼ਪੇਪਰ ਪੜ੍ਹੋਗੇ then only ਕਿ ਤੁਹਾਡੀ ਰੀਡਿੰਗ ਦੀ ਸਪੀਡ ਕੀ ਇੰਪਰੂਵ ਹੋਊਗੀ. ਠੀਕ ਹੈ, ਸੋ ਐਂਡ 10th step is must know vocabulary and synonyms, ਜਿਹਨੂੰ ਤੁਸੀਂ synonyms ਵੀ ਕਹਿ ਦਿੰਦੇ ਹੋ. ਠੀਕ ਹੈ, synonyms. so must know all the vocabulary and synonyms. ਉਹ ਕਿਵੇਂ ਪਤਾ ਲੱਗਣਗੇ? just gain knowledge like reading newspaper. ਠੀਕ ਹੈ, ਹੋਰ ਕੀ ਹੋ ਗਿਆ, ਕਿਸੇ ਚੀਜ਼ ਦਾ ਵਿਕੀਪੀਡੀਆ ਪੜ੍ਹਨ ਲੱਗ ਜਾਓ. ਓਕੇ, ਜਿਸ ਚੀਜ਼ ਬਾਰੇ ਤੁਹਾਨੂੰ ਸ਼ੌਂਕ ਹੈਗਾ. ਫੋਰ ਐਗਜ਼ਾਮਪਲ ਆਈ ਐਮ ਅ ਹਿਊਜ ਫੈਨ ਆਫ ਮਿਕਸਡ ਮਾਰਸ਼ਲ ਆਰਟਸ. ਠੀਕ ਹੈ, ਮੈਂ ਸਾਰੇ ਫਾਈਟਰਸ ਦਾ ਵਿਕੀਪੀਡੀਆ ਮੇਰੇ ਖਿਆਲ 'ਚ ਮੈਂ ਪੜ੍ਹ ਚੁੱਕਿਆ ਹੈਗਾ. ਓਕੇ, ਸੋ ਲੈਟਸ ਮੂਵ ਟੂ ਦ ਨੈਕਸਟ ਵਨ. ਦ 11th one is read the difficult articles. ਉਹ ਤੁਸੀਂ ਕਿੱਥੋਂ ਕਰੋਗੇ? ਸਟਿਲ ਦ ਆਂਸਰ ਇਜ਼ ਨਿਊਜ਼ਪੇਪਰ. ਠੀਕ ਹੈ, ਨਿਊਜ਼ਪੇਪਰ ਰਾਹੀਂ ਹੀ ਤੁਹਾਨੂੰ ਪਤਾ ਲੱਗਣਗੇ. ਡਿਫੀਕਲਟ ਆਰਟੀਕਲਸ ਤੁਸੀਂ ਪੜ੍ਹੋਗੇ ਕਿਉਂਕਿ ਪਤਾ ਕੀ ਹੈ, what happened in my case, I have I was watching a web series that is baked. ਉਹਦੇ ਵਿੱਚ ਕੀ ਸੀਗਾ, ਇੱਕ ਇਫੈਕਟ ਸੀਗਾ ਪਲਸੀਬੋ ਇਫੈਕਟ. ਮੈਂ ਉਹ ਪੜ੍ਹਿਆ ਸੀਗਾ ਅਤੇ ਉਹਦੇ ਨਾਲ ਕੀ ਸੀਗਾ, ਜਮਾ ਸੇਮ ਰੀਡਿੰਗ ਉੱਥੇ ਪਈ ਸੀਗੀ ਬਿਕੋਜ਼ ਆਈ ਕਮ ਟੂ ਨੋ ਅਬਾਊਟ ਆਲ ਦਾ ਥਿੰਗਸ. ਠੀਕ ਹੈ, ਮੈਨੂੰ ਸਾਰਾ ਕੁਛ ਪਤਾ ਪਲਸੀਬੋ ਇਫੈਕਟ ਕੀ ਹੁੰਦਾ. ਠੀਕ ਹੈ, ਸੋ then only I come to know about the that reading that passage. Okay, 12th is time management.
you have to give 17 to 20 15 to 17 minutes to the first passage, and second passage 18 to 20, for the third 21 to 23 minutes. Okay, and make sure to write all the answers in the answer sheet, ठीक है, instead of booklet ਦੀ ਬਜਾਏ ਤੁਸੀਂ, ਮੈਂ ਤਾਂ ਕਹਿੰਦਾ ਇਹੀ ਤੁਹਾਨੂੰ ਰਾਏ ਦਿੰਦਾ ਵੀ ਤੁਸੀਂ ਆਨਸਰ ਸ਼ੀਟ ਦੇ ਉੱਪਰ ਉਤਾਰੋ ਸਾਰੇ ਦੇ ਸਾਰੇ ਆਨਸਰਸ, ਇਹ ਆਦਤ ਪਾਓ so that time waste ਨਾ ਹੋਵੇ, ਠੀਕ ਹੈ। ਨੰਬਰ 13 that is skimming. now what is skimming ਦਾ ਮਤਲਬ ਕੀ ਹੁੰਦਾ ਹੈਗਾ, suppose there is an article, ਤੁਸੀਂ ਉਹਦੇ ਕੀਵਰਡਸ ਦੇਖੇ, ਮੇਨ ਵਰਡਸ ਦੇਖੇ, ਲਾਈਕ ਹਿਸਟਰੀ ਦੇ ਰਿਲੇਟਡ ਹੈਗਾ ਜਾਂ ਕੋਈ ਪੀਰੀਅਡ ਟਾਈਮ ਪੀਰੀਅਡ ਦੀ ਗੱਲ ਕੀਤੀ ਹੈ, ਠੀਕ ਹੈ, ਉੱਥੋਂ ਤੁਹਾਨੂੰ ਪਤਾ ਲੱਗ ਜਾਊਗਾ ਵੀ ਹਾਂ ਇਹ ਕਿਸ ਚੀਜ਼ ਬਾਰੇ ਹੈਗਾ ਟੌਪਿਕ, ਠੀਕ ਹੈ। ਸੋ ਦੈਟ ਇਜ਼ ਸਕਿਮਿੰਗ ਟੂ ਗੈਟ ਦਾ ਸੈਂਟਰਲ ਆਈਡੀਆ ਲੈਣਾ, ਠੀਕ ਹੈ, ਉਸ ਇਕੱਲੇ ਕੀਵਰਡਸ ਤੋਂ ਤੁਹਾਨੂੰ ਪਤਾ ਲੱਗ ਜਾਊਗਾ ਵੀ ਉਹ ਪੈਸੇਜ ਕਾਹਦੇ ਬਾਰੇ। ਸੋ ਦਿਸ ਇਜ਼ ਸਕਿਮਿੰਗ। ਨੰਬਰ 13 ਦੈਟ ਇਜ਼ ਸਕਿਮਿੰਗ। ਨਾਓ ਵਾਟ ਇਜ਼ ਸਕਿਮਿੰਗ ਦਾ ਮਤਲਬ ਕੀ ਹੁੰਦਾ ਹੈਗਾ, ਸਪੋਜ਼ ਦੇਰ ਇਜ਼ ਐਨ ਆਰਟੀਕਲ, ਤੁਸੀਂ ਉਹਦੇ ਕੀਵਰਡਸ ਦੇਖੇ, ਮੇਨ ਵਰਡਸ ਦੇਖੇ, ਲਾਈਕ ਹਿਸਟਰੀ ਦੇ ਰਿਲੇਟਡ ਹੈਗਾ ਜਾਂ ਕੋਈ ਪੀਰੀਅਡ ਟਾਈਮ ਪੀਰੀਅਡ ਦੀ ਗੱਲ ਕੀਤੀ ਹੈ, ਠੀਕ ਹੈ, ਉੱਥੋਂ ਤੁਹਾਨੂੰ ਪਤਾ ਲੱਗ ਜਾਊਗਾ ਵੀ ਹਾਂ ਇਹ ਕਿਸ ਚੀਜ਼ ਬਾਰੇ ਹੈਗਾ ਟੌਪਿਕ, ਠੀਕ ਹੈ। ਸੋ ਦੈਟ ਇਜ਼ ਸਕਿਮਿੰਗ ਟੂ ਗੈਟ ਦਾ ਸੈਂਟਰਲ ਆਈਡੀਆ ਲੈਣਾ, ਠੀਕ ਹੈ, ਉਸ ਇਕੱਲੇ ਕੀਵਰਡਸ ਤੋਂ ਤੁਹਾਨੂੰ ਪਤਾ ਲੱਗ ਜਾਊਗਾ ਵੀ ਉਹ ਪੈਸੇਜ ਕਾਹਦੇ ਬਾਰੇ। ਸੋ ਦਿਸ ਇਜ਼ ਸਕਿਮਿੰਗ। ਨਾਓ ਨੈਕਸਟ ਇਜ਼ find the keywords in the question and then find them in the passage. ਉਹੀ ਉਸੇ ਕੀਵਰਡਸ ਜਿਹੜੇ ਕਿ ਤੁਸੀਂ ਕੁਐਸਚਨ ਦੇ ਵਿੱਚ ਹੈਗੇ ਉਹੀ ਤੁਸੀਂ ਪੈਸੇਜ ਦੇ ਵਿੱਚ ਦੇਖੋ, ਠੀਕ ਹੈ। ਉਹਦੇ ਨਾਲ ਕੀ ਹੈ, ਤੁਹਾਨੂੰ ਪਤਾ ਲੱਗ ਜਾਊਗਾ ਵੀ ਹਾਂ ਇਹਦੀ ਗੱਲ ਹੋਈ ਵੀ ਹੈਗੀ, ਠੀਕ ਹੈ, ਇੱਥੇ ਜੇ ਗੱਲ ਹੋਈ ਵੀ ਹੈ। ਐਜ਼ ਆਈ ਟੋਲਡ ਯੂ ਅਰਲੀਅਰ ਯੂ ਹੈਵ ਟੂ ਅੰਡਰਲਾਈਨ ਆਲ ਦਾ ਵਰਡਸ, ਇੰਪੋਰਟੈਂਟ ਵਰਡਸ, ਡੇਟਸ। ਓਕੇ, ਸੋ ਦਿਸ ਇਜ਼ ਸਕੈਨਿੰਗ। ਸੋ ਹੁਣ 15 ਦੀ ਗੱਲ ਕਰਦੇ ਹਾਂ ਆਪਾਂ। ਹੁਣ ਇਹਦੇ ਵਿੱਚ ਕੀ ਹੈਗਾ ਵੀ ਯੂ ਡੋਂਟ ਹੈਵ ਟੂ ਸਪੈਂਡ ਅ ਲੋਟ ਆਫ ਟਾਈਮ ਔਨ ਵਨ ਆਂਸਰ, ਠੀਕ ਹੈ, ਕਿ ਇੱਕ ਆਂਸਰ ਕੀ ਹੈ ਵੱਧ ਤੋਂ ਵੱਧ ਇੱਕ ਨੰਬਰ ਕੈਰੀ ਕਰਦਾ। ਸਪੋਜ਼ ਕਿ ਉਹ ਤੁਹਾਨੂੰ ਨਹੀਂ ਵੀ ਤੁਸੀਂ ਕਰਦੇ ਅਤੇ ਅਗਲੇ ਤੁਹਾਨੂੰ ਫਿਲ ਇਨ ਦਾ ਬਲੈਂਕਸ 3-4 ਇਕੱਠੀਆਂ ਆਉਂਦੀਆਂ ਹੋਣ, ਤੁਸੀਂ ਉਹਦੇ ਵੀ ਉਹ ਛੱਡ ਕੇ ਤੁਸੀਂ 3-4 ਮਾਰਕਸ ਇਕੱਠੇ ਲੈ ਸਕਦੇ ਹੋ, ਠੀਕ ਹੈ ਨਾ, ਬਜਾਏ ਕਿ ਇੱਕ ਟਰੂ ਫਾਲਸ ਜੜੇ ਰਹੇ ਤੁਸੀਂ, ਠੀਕ ਹੈ। ਵੀ ਜੇ ਕੁਐਸਚਨ 'ਤੇ ਬਹੁਤ ਟਾਈਮ ਲੱਗ ਰਿਹਾ ਤਾਂ ਉਹਨੂੰ ਛੱਡ ਦਿਓ, ਡੋਂਟ ਵਰੀ, ਉਹਨੂੰ ਬਾਅਦ ਵਿੱਚ ਸੋਲਵ ਕਰੋ, ਠੀਕ ਹੈ, ਬਾਹਲਾ ਟਾਈਮ ਨਾ ਸਪੈਂਡ ਕਰੋ, ਠੀਕ ਹੈ। ਹੁਣ ਲਾਸਟ ਹੈਗੀ 16th, ਜਿਹੜੀ ਕਿ ਹੈਗੀ ਹੈ, ਤੁਸੀਂ ਦੇਖਿਆ ਹੋਊਗਾ N.B. ਮਤਲਬ ਕਿ ਨੋਟ ਬਿਲੋ, ਉਹ ਦੇਖਿਆ ਹੋਊਗਾ, ਠੀਕ ਹੈ, ਤੁਸੀਂ ਕਈ ਵਾਰ ਰੀਡਿੰਗ ਦੇ ਵਿੱਚ ਉਹ ਕੀ ਕਹਿੰਦਾ ਹੈਗਾ ਉਹ ਤੁਸੀਂ ਧਿਆਨ ਨਾਲ ਦੇਖਣਾ। ਐਜ਼ ਵੈਲ ਐਜ਼ ਕਿ ਯੂ ਹੈਵ ਟੂ ਟੇਕ ਕੇਅਰ ਆਫ ਦ ਵਰਡ ਲਿਮਿਟ ਕਿੰਨੀ ਆਏਗੀ ਵੀ 3 words, not more than 3 words ਔਰ ਅ ਨੰਬਰ, 3 words ਜਾਂ ਅਤੇ ਇੱਕ ਨੰਬਰ। ਅਤੇ ਲਾਸਟ ਇੱਕ ਹੋਰ ਚੀਜ਼ ਹੈਗੀ ਇਹਦੇ ਵਿੱਚ ਆਪਣੀ, ਯੈਸ, ਸਮਟਾਈਮਸ ਕਾਫੀ ਜਿਵੇਂ ਫਿਲ ਇਨ ਦਾ ਬਲੈਂਕਸ ਹੁੰਦੀਆਂ ਉਹਦੇ ਵਿੱਚ ਥੱਲੇ ਆਂਸਰਸ ਵੀ ਦਿੱਤੇ ਹੁੰਦੇ ਨੇ, ਸਿੰਨੋਨਿਮਸ, ਠੀਕ ਹੈ। ਅਤੇ ਉਹਦੇ ਵਿੱਚ ਕੀ ਹੈ, ਕਈ ਵਾਰ ਲਿਖਿਆ ਹੁੰਦਾ ਯੂ ਕੈਨ ਰਿਪੀਟ ਦਾ ਵਰਡ, ਰਿਪੀਟ ਦਾ ਆਂਸਰ, ਤੁਸੀਂ ਆਂਸਰ ਰਿਪੀਟ ਕਰ ਸਕਦੇ ਹੋ, ਠੀਕ ਹੈ। ਪਰ ਤੁਸੀਂ ਕੀ ਹੈ, ਤੁਹਾਨੂੰ ਲੱਗਦਾ ਹੁੰਦਾ ਵੀ ਆਹ ਹੋਊਗਾ ਬਟ ਆਹ ਨਹੀਂ ਹੋ ਸਕਦਾ। ਸੋ ਉਹ ਤੁਸੀਂ ਧਿਆਨ ਨਾਲ ਦੇਖਣਾ ਹੈਗਾ, ਨੋਟ ਜਿਹੜੇ ਹਰ ਨੋਟ ਪੜ੍ਹਨਾ ਹੈਗਾ, ਠੀਕ ਹੈ। ਸੋ ਦੀਜ਼ ਵਰ ਆਵਰ 16 ਰੀਡਿੰਗ ਟਿਪਸ। ਪਲੀਜ਼ ਮੇਕ ਸ਼ੋਰ ਤੁਸੀਂ ਇਹਨਾਂ ਨੂੰ ਯੂਜ਼ ਕਰੋ। ਐਂਡ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਗਾ ਮੈਂ, ਤੁਸੀਂ ਐਥਲੀਟ ਦੀ ਆਪਾਂ ਗੱਲ ਕਰ ਦਿਆਂਗੇ। ਐਥਲੀਟ ਜੇ ਉਹਨੇ 4 ਰਾਊਂਡ ਲਾਉਣੇ ਹੋਣ, ਠੀਕ ਹੈ, ਹੀ ਵੋਂਟ ਪ੍ਰੈਕਟਿਸ ਫॉर द 4 ਰਾਊਂਡਸ, ਉਹ 8 ਜਾਂ 10 ਦੀ ਪ੍ਰੈਕਟਿਸ ਕਰੂਗਾ ਤਾਂ ਕਿ 4 ਮਿੰਟੋ ਮਿੰਟ ਨਿਕਲਣ, ਠੀਕ ਹੈ। ਹੁਣ ਆਪਾਂ ਰੋਜ਼ 3 ਪੈਸੇਜ ਕਰਾਂਗੇ ਤਾਂ 2 ਪੈਸੇਜ ਹੋਣਗੇ, ਤੀਜੇ ਪੈਸੇ 'ਚ ਜਿਵੇਂ ਆਪਾਂ ਕਹਿੰਦੇ ਸਟੈਮਿਨਾ ਦੀ ਗੱਲ ਕਰਦੇ ਹਾਂ, ਜੀਭ ਬਾਹਰ ਆ ਜਾਂਦੀ ਹੈ ਬੰਦੇ ਦੀ, ਠੀਕ ਹੈ, ਉਹ ਚੀਜ਼ ਹੁੰਦੀ ਆ। ਜੇ ਤੁਸੀਂ ਲਗਾਤਾਰ 3 ਪੇਜ ਪੜ੍ਹੋਗੇ ਨਿਊਜ਼ਪੇਪਰ ਦੇ ਕੰਟੀਨਿਊਸਲੀ, ਫਸਟ ਆਫ ਆਲ ਯੂ ਵਿਲ ਗੈਟ ਅਕੁਆਇੰਟਡ ਵਿਦ ਦ ਨਿਊ ਵਰਡਸ, ਨਵੇਂ ਵਰਡਸ ਬਾਰੇ ਪਤਾ ਲੱਗੂ ਤੁਹਾਨੂੰ, ਠੀਕ ਹੈ। ਐਂਡ ਸਟੈਮਿਨਾ ਯਾਨੀ ਕਿ ਸੀਟਿੰਗ, ਮਤਲਬ ਕਿ ਤੁਸੀਂ ਕਾਫੀ ਟਾਈਮ ਤੱਕ ਬਹਿ ਕੇ ਸੋਲਵ ਕਰ ਸਕਦੇ ਹੋ। ਉਹ 3 ਪੈਸੇ ਕੀ ਹੈ ਇਹਨਾਂ ਦੇ ਮੁਕਾਬਲੇ, ਓਕੇ। ਐਟਲੀਸਟ ਸੋਲਵ 2 ਰੀਡਿੰਗਸ ਇਨ ਅ ਡੇ ਐਂਡ 3 newspaper pages. Okay, thank you for your love and support. Thank you so much. Please subscribe my channel and share as much as you can.